ਪੰਜਾਬ ਚਾਸ਼ਣੀ ਮਿਲਾ ਕੇ ਦਿੰਦੀ ਚਿੱਠੀਆਂ, ਬੜੇ ਔਖੇ ਹੋ ਕੇ ਚਾਵਾਂ ਨੇ ਨਜਿੱਠੀਆਂ। ਸੱਚੀ ਮੈਰਮਾਂ ਦੇ ਨਾਲ ਲਈਆਂ ਸਾਹਾਂ ਵੀ, ਗੁੜ ਸ਼ਾਇਦ ਗੁਲਕੰਦ ਨਾਲੋਂ ਮਿੱਠੀਆਂ। ਪਹਿਲਾਂ ਕਦੇ ਨਹੀਂ ਸੀ ਇਹੋ ਚੀਜ਼ਾਂ ਡਿੱਠੀਆਂ। ਇਸ ਪਿਆਰ ਦੇ ਇਸ ਪਿਆਰ ਦੇ ਇਸ ਪਿਆਰ ਦੇ ਅੱਗੇ ਤਾਂ ਸਭ ਫਿੱਕੇ, ਦੱਸੋ ਜੀ ਹੁਣ ਕੀ ਲਿਖੀਏ। ਹਾਏ ਹੋਏ ਮੈਂ ਤੇ ਸੱਜਣ